ਇੱਕ ਪੰਜਾਬੀ ਗਜ਼ਲ ਆ, ਮੈਂ ਉਜੜੀ ਚੌਕ ਨੂੰ ਵੇਖਾਂ ਕਿ ਵਸਤੇ ਸ਼ਹਿਰ ਨੂੰ ਵੇਖਾਂ, ਮੈਂ ਤੇਰੇ ਪਿਆਰ ਨੂੰ ਵੇਖਾਂ ਕਿ ਤੇਰੇ ਕਹਿਰ ਨੂੰ ਵੇਖਾਂ, ਬਹਾਰਾਂ ਦੇ ਜੋ ਮੌਸਮ ਸੀ ਮੈਂ ਤੇਰੇ ਨਾਵੇਂ ਲਾ ਛੱਡੇ, ਮੈਂ ਚੜ੍ਹਦੀ ਧੁੱਪ ਨੂੰ ਵੇਖਾਂ ਕਿ ਪਿਛਲੇ ਪਹਿਰ ਨੂੰ ਵੇਖਾਂ, ਮੇਰੇ ਆਖਣ 'ਤੇ ਤੂੰ ਮੈਨੂੰ ਗਜ਼ਲ ਆਪਣੀ ਸੁਣਾ ਦਿੱਤੀ, ਮਜ਼ੇ ਮੈਂ ਇਸ 'ਤੇ ਲੁੱਟਾਂ ਕਿ ਇਹਦੀ ਬਹਿਰ ਨੂੰ ਦੇਖਾਂ, ਤੂੰ ਪੱਕੀ ਨਹਿਰ ਦੇ ਪੁਲ 'ਤੇ ਮਿਲਣ ਦਾ ਵਾਅਦਾ ਕੀਤਾ ਸੀ, ਤੂੰ ਪੱਕੀ ਨਹਿਰ ਦੇ ਪੁਲ 'ਤੇ ਮਿਲਣ ਦਾ ਵਾਅਦਾ ਕੀਤਾ ਸੀ, ਮੈਂ ਤੇਰੇ ਆਉਣ ਨੂੰ ਵੇਖਾਂ ਕਿ ਵਗਦੀ ਨਹਿਰ ਨੂੰ ਵੇਖਾਂ, ਕਿਸੇ ਨੇ ਸੱਪਣੀ ਬਣ ਕੇ ਸੀ ਤੈਨੂੰ ਡੰਗਿਆ ਚਿਸ਼ਤੀ, ਕਿਸੇ ਨੇ ਸੱਪਣੀ ਬਣ ਕੇ ਸੀ ਤੈਨੂੰ ਡੰਗਿਆ ਚਿਸ਼ਤੀ, ਮੈਂ ਇਹਦੀ ਪੀੜ ਨੂੰ ਵੇਖਾਂ ਕਿ ਇਹਦੇ ਜ਼ਹਿਰ ਨੂੰ ਵੇਖਾਂ, ਖੁਦਾ ਕੀ ਮਿਹਰਬਾਨੀ ਸੇ ਮੇਰੇ ਪਾਸ ਚੰਦ ਮੁਕੱਦਸ ਤਬਰਕਾ ਅਤੇ ਨਬ ਵੀ ਹੈ, ਉਨਮੇ ਸੇ ਇੱਕ ਇੱਕ ਕਾ ਮੈਂ ਆਪਕੋ ਤਾਰਫ ਕਰਾਨੇ ਜਾ ਰਹਾ ਹੂੰ। ਯੇ ਦੇਖੇ ਹਜ਼ੂਰ ਪਾਕ ਕੀ ਮੋਹਰ ਹੈ, ਜੇ ਉਨਕਾ ਇੱਕ ਖਤ ਵੀ ਲਿਖਾ ਹੁਆ ਹੈ ਜੋ ਕਿਸੀ ਗੈਰ ਮੁਸਲਿਮ ਕੋ ਲਿਖਾ ਗਿਆ ਥਾ, ਹਜ਼ਰਤ ਬੀਬੀ ਫਾਤਮਾ ਕੇ ਬਵਰਚੀ ਖਾਨੇ ਕੀ ਯੇ ਡੋਈ ਹੈ, ਹਜ਼ਰਤ ਬੀਬੀ ਐਸ਼ਾ ਕੀ ਸੁਰਮੇਦਾਨੀ ਜਿੱਥੇ ਹਜ਼ੂਰ ਸੁਰਮਾ ਲਗਾਇਆ ਕਰਦੇ ਥੇ, ਯੇ ਦੋ ਪਿਆਲੇ ਹੈ ਹਜ਼ੂਰ ਪਾਕ ਕੇ, ਇੱਕ ਲੱਕੜੀ ਕਾ ਇੱਕ ਲੋਹੇ ਕਾ, ਇਨ ਪਿਆਲੋ ਮੇ ਹਜ਼ੂਰ ਨੇ ਖਾਣਾ ਤਨਾਵਲ ਫਰਮਾਇਆ ਥਾ, ਗਾਰੇ ਹਰਾ ਕਾ ਵੋ ਪੱਥਰ ਜਿਸ ਪਰ ਹਜ਼ੂਰ ਮੇ ਬੈਠ ਕਰ 23 ਸਾਲ ਤੱਕ ਅੱਲਾ ਕੀ ਇਬਾਦਤ ਕੀ, ਇਹ ਆਪਕੇ ਸਾਹਮਣੇ ਆਏ। ਹਜ਼ੂਰ ਪਾਕ ਨੇ ਹਿਜਰਤ ਫਰਮਾਈ, ਗਾਰੇ ਸੌਰ ਮੇ ਪਨਾਹ ਲੀ, ਦੋ ਦਿਨ ਜਾਂ ਦੋ ਰਾਤੇ ਵਹਾਂ ਉਹਨਾਂ ਨੇ ਗੁਜ਼ਾਰੀ, ਜੇ ਵੋ ਪੱਥਰ ਹੈ ਗਾਰੇ ਸੌਰ ਕਾ, ਇਹਦਾ ਦੂਸਰਾ ਹਿੱਸਾ ਖੂਨ ਕੇ ਜੋ ਪਹਿਲੇ ਕਤਰੇ ਜਿਸ ਮਿੱਟੀ ਮੇ ਗਿਰੇ ਯੇ ਵੋ ਮਿੱਟੀ ਪ੍ਰਿਜ਼ਰਵ ਹੋ ਗਈ ਹੈ।